ते मिस जन्नत दा ओदा भी आपां आनंद मानना है। बहुत बहुत धन्यवाद जी। हाँ जी सुखबीर जी, बहुत जल्दी इस ग्राउंड दे विच नॉर्थ कबड्डी फेडरेशन ऑफ इंडिया दे मैच जिहड़े है वो शुरू हो जाणगे। जिथे तक मेरी आवाज जांदी है, कबड्डी प्रेमियों नूं बेनती है कि कोई भी माई भाई अज कबड्डी देखण तों वांझा ना रह जावे। दूर दूर तक अज गल्लां होणगियां, घर घर होण जिथे रब दीआं गल्लां, वाणी जिहड़ियां हवावां विच बसदी, वार के परिवार सारा कलम दशमेश जी दे जिथे यफरनामा लिखे है दसदी, अणखां लई चढ़ जांदे फांसी जिथे सूरमे, जान दे ना वैरियां नूं कख वी, उसे नूं कहिंदे ने पंजाब जहान जारा, जिथे कबड्डी दी जवानी धूड़ा पटदे। नॉर्थ कबड्डी फेडरेशन ऑफ इंडिया दे जिन्ने भी अहुदेदार ने, प्रधान सुरजन सिंह जी जट्ठा, कार्यकारी प्रधान बलबीर सिंह जी विट्टू, उत्थे चमकौर साहब कबड्डी अकैडमी दे कोच साहब सरदार दविंदर सिंह जी, वह भी इत्थे पहुंचे ने, जी आया आखा गए। उत्थे मीरी पीरी स्पोर्ट्स क्लब बिजली नगर के कोच सरदार बलबीर सिंह जी बिजली नगर, उन्होंने जी आया आखा गए। उत्थे सुखदेव सिंह पाऊ जो कि नानक सर कबड्डी क्लब के कोच ने, रिंकू भट्टीवाल जी पटवारी साहब, इन्हां सारियां शख्सियतां नूं श्री गुरु हरगोबिंद साहिब स्पोर्ट्स क्लब पिंड डफर वालों पिंड डफर की धरती से पहुंचते ही आया आखा गए। सो जल्दी जिहड़े है वह मुकाबले शुरू हो गए।
लो जी पहला मैच जथेदार बाबा हनुमान सिंह मोहाली ते मीरी पीरी बिजली नंगल ये पहला मैच मैं दोनों टीमों को बेनती करांगा भी 5-7 मिनट के अंदर अंदर वो तैयार होके पहुंचना ते दूजा मैच है नानकसर कबड्डी क्लब गुरदासपुर पंजाब स्टेट पावर कारपोरेशन लिमिटेड वालों का ते तीजा मैच है दशमेश कबड्डी क्लब नकोदर बाबा महेंद्र सिंह कबड्डी क्लब लित्रा ये मैच चौथा मैच बाबा अजीत सिंह बाबा जुजार सिंह अकैडमी ते चमकौर साहब बाबा सुखचैन दास क्लब शाहकोट ये मैच तुहाडे सामने हो जा रहे हैं प्लेयरां नूं बेनती है भी जल्दी तो जल्दी तैयार होके वो ग्राउंड विच पहुंचण क्योंकि दर्शक बहुत देर तो उन्हां दा इंतजार कर रहे हैं तुहाडे जोर देखण दा इंतजार कर रहे हैं तुहाडी कबड्डी देखण दा इंतजार कर रहे हैं सारे दर्शक वीरां नूं ते कबड्डी जिहड़े खिडारी उन्हां वीरां नूं बेनती है भी जल्दी तो जल्दी तैयार होके ग्राउंड विच पहुंचण पहला मैच जथेदार बाबा हनुमान सिंह क्लब मोहाली ते मीरी पीरी क्लब बिजली नंगल वो पहला मैच होवेगा तुहाडे सामने सारिया टीमां तकरीबन पहुंच चुकिया ने फेडरेशन दे प्रधान साहब ते होर अहुदेदार वीर सारे इत्थे पहुंचे ने मैं एक बार सारे उन्हां वीरां दा जिन्हां वीरां ने सत समुंदर पार तो सानू माली सहायता भेजी है उन्हां विच रणवीर सिंह जी कनेडा ते हरदीप सिंह साढ़े पिंकी वीर जी उन्हां दा बहुत वड्डा योगदान है हैप्पी कनेडा वाले उन्हां दा बहुत वड्डा योगदान है 1,50,000 रुपया जिन्हां ने साढ़े क्लब नूं दित्ता है सुरेंद्र सिंह सोहता USA वाले सर सन ऑफ मलावा सिंह जी उन्हां दे सपुत्र उन्होंने 1,51,000 रुपया साढ़े क्लब नूं दित्ता है मैं बहुत बहुत धन्यवाद करदा हां जसविंदर सिंह एडवोकेट USA वाले सरदार बलदेव सिंह जी के बेटे प्रोफेसर रणजोत सिंह जी उन्होंने छोटे ब्रदर 51,000 रुपया उन्होंने भेजे है मनदीप सिंह ढिल्लों USA वाले उन्होंने 41,000 रुपया भेजे है दिलवाग सिंह जी बग्गा पूना वाले साढ़े नगर दे ने जो पूना के अंदर सैट हो गए हैं उन्होंने 30,000 रुपया दिता है बेलजियम कबड्डी क्लब उन्होंने 41,000 रुपया भेजे है 20,000 रुपया सुखजीत सिंह जी चौधरी साहब कनेडा वाले उन्होंने दिता है ओंकार सिंह रमदासपुर वाले 25,000 रुपया सुरजीत सिंह जी वाइस प्रधान जो साढ़े क्लब के ने उन्होंने बेटे रणजोत सिंह जो इटली रेंदे ने उन्होंने भी 20,000 रुपया नरिंदर सिंह जी नंबरदार शांता वीर जी उन्होंने भी 20,000 रुपया हरजीत सिंह जी बिंदर नरियाला वाले उन्होंने 20,000 रुपया सुखपाल सिंह सोहता जो बहुत वड्डी जिम्मेवारी निभाउंदे ने सारा कैश उन्होंने अंडर है वह संभालते हैं सुखपाल सिंह सोहता उन्होंने 15,000 रुपया तीर्थ सिंह सोहता USA वाले जिहड़े धीरा वीर जी ने उन्होंने 10,000 रुपया सतनाम सिंह जी सो साडे वाइस प्रधान ने क्लब के उन्होंने 10,000 रुपया कुलदीप सिंह मास्टर जी सरदार गुरमेल सिंह जी के बेटे उन्होंने भी 10,000 रुपया जसविंदर सिंह जी क्लब मैंबर साहबान उन्होंने 10,000 रुपया गुरदयाल सिंह जी जेई PSB बोर्ड जो पंजाब स्टेट इलैक्ट्रिसिटी बोर्ड वाले ने उन्होंने 10,000 रुपया सतपाल सिंह जी सोता हीराहर वाले उन्होंने भी 10,000 रुपया जगदेव सिंह संधु संधु साहब वालों भी हर साल की तरह 10,000 रुपया वीरू दारापुर उन्होंने 9,000 रुपया कश्मीर सिंह जी डफर 10,000 रुपया ते होर बहुत सारे वीर मेरे ने जिन्होंने 5,000 2,000 1,000 अपने वित्त अनुसार सानू मदद भेजी है बहुत बहुत धन्यवाद ते सतगुरां दे चरणां विच अरदास करदे हैं कि सतगुरु इस तरह उन्होंने चढ़दी कला बख्शण जथेदार बाबा हनुमान सिंह कबड्डी क्लब मोहाली बेनती है भी जल्दी तो जल्दी तैयार होके ग्राउंड विच पहुंचण मीरी पीरी कबड्डी क्लब बिजली नंगल उन्होंने बेनती है इन्हां दोनों टीमों का मैच पहला मैच तुहाडे सामने होने जा रहा है जथेदार बाबा हनुमान सिंह कबड्डी क्लब मोहाली ते मीरी पीरी कबड्डी क्लब बिजली नंगल
साबी रंधावा वाले वो इतने पहुंचे ने उन्होंने बहुत बहुत धन्यवाद पहुंचने से जी आया नु जी करम सिंह जी रोजगार अफसर मास्टर कुलदीप सिंह जी वो भी इतने पहुंचे ने उन्होंने बहुत बहुत धन्यवाद प्यारा सिंह जी जौहर साहब प्यारा सिंह नंबरदार साहब जौहर साहब उन्होंने बेनती है भी वह स्टेज पर आ जाए प्यारा सिंह जी जौहर साहब बेनती है भी वह स्टेज पर आके बैठन उन्होंने इतने पहुंचने बहुत बहुत धन्यवाद पिंड वालों क्लब वालों बहुत बहुत धन्यवाद उन्होंने करम सिंह जी रोजगार अफसर वो साडे क्लब नूं 5000 रुपया दे रहे हैं बहुत बहुत धन्यवाद जी करम सिंह जी 5000 रुपया रोजगार अफसर करम सिंह जी जो साडे नगर दे ने वो क्लब नूं 5000 रुपया दे रहे हैं बहुत बहुत धन्यवाद जी उन्हां दा दोनों टीमों बेनती है भी वह जल्दी तो जल्दी पहुंचन जथेदार बाबा हनुमान सिंह कबड्डी क्लब मोहाली ते मीरी पीरी कबड्डी क्लब बिजली नंगल सरदार निर्मल सिंह जी सूबेदार साहब वो क्लब नूं 1100 रुपया दे रहे हैं बहुत बहुत धन्यवाद जथेदार बाबा हनुमान सिंह कबड्डी क्लब मोहाली वीर जी बेनती है भी जल्दी तो जल्दी मीरी पीरी कबड्डी क्लब बिजली नंगल उन्होंने भी बेनती है भी जल्दी तो जल्दी ये पहला मैच दूसरा मैच नानकसर कबड्डी क्लब गुरदासपुर ते पंजाब स्टेट पावर कारपोरेशन लिमिटेड का मैच होगा दूसरा मैच ये है तीसरा मैच दशमेश कबड्डी क्लब नकोदर ते बाबा महेंद्र सिंह कबड्डी क्लब लित्रा इन्होंने भी बेनती है भी ये भी टीम तैयार है टेंट वाले वीर जी टेंट वाले वीर बेनती है भी इतने पहुंचन प्यारा सिंह जी जौल वो साडे विचकार पहुंचे ने बहुत बहुत धन्यवाद जी सरदार प्यारा सिंह जी जौल साहब
हेलो हेलो सरदार प्यारा सिंह जी जौल नंबरदार जो एनआरआई कमेटी के चेयरमैन ने साढ़े सुरेंद्र सिंह जी जो मलावा सिंह जी के बेटे ने उन्होंने मामा जी लगते ने प्यारा सिंह जौल जी ने साडे क्लब को 51,000 रुपया दिता है। बहुत बहुत धन्यवाद कमेटी वालों भी ते नगर वालों भी आप सारी संगत वालों सरदार प्यारा सिंह जी जौल नंबरदार जी जो एनआरआई कमेटी के चेयरमैन ने उन्हों का बहुत बहुत धन्यवाद जो बहुत वड्डा माण सत्कार 51,000 रुपया उन्होंने साडे क्लब को दिता है जी। बहुत बहुत धन्यवाद। हाँ जी जथेदार बाबा हनुमान सिंह कबड्डी क्लब मोहाली मीरी पीरी कबड्डी क्लब बिजली नंगल ये दोनों टीमों को बेनती है भी तैयार होकर जल्दी तो जल्दी पहुंचना। जथेदार बाबा हनुमान सिंह कबड्डी क्लब मोहाली मीरी पीरी कबड्डी क्लब बिजली नंगल रेफरी साहबान मैं पहले भी बेनती की सी गोगा कुलदीप सिंह जी गोगा गर्दीवाला पिंका वीर जी तुगा कला पम्मी अबोवाल जिंदर डफर ये वीर बेनती है भी वह रेफरी का ही ड्यूटी निभाएंगे। दूसरा मैच नानकसर कबड्डी क्लब गुरदासपुर ते पंजाब स्टेट पावर कारपोरेशन लिमिटेड दूसरा मैच होगा। तीसरा मैच दशमेश कबड्डी क्लब नकोदर बाबा महेंद्र सिंह कबड्डी क्लब लित्रा ये मैच तुहाडे सामने होने जा रहे हैं। जथेदार बाबा हनुमान सिंह कबड्डी क्लब मोहाली खिडारियों को बेनती है भी टाइम पहले काफी हो गया है तो जल्दी तो जल्दी आप तैयार होके ग्राउंड में पहुंचिए। फिर धन्यवाद करते हैं क्लब मैंबर साहबान वालों क्लब वालों पिंड वालों सारे वीर वालों जिन्हें बहुत बड़ा योगदान साडे क्लब नूं दिता है 51,000 रुपया उन्होंने साडे क्लब नूं दिता है सरदार प्यारा सिंह जी जौल। स्टेज के सज्जे पासे बीबिया वास्ते स्पेशल लेडीज वास्ते चेयर लगाई है जिहड़ियां बीबिया तो पिछे खड़िया ने उन्होंने बेनती है भी वो आण के इत्थे सज्जण उन्होंने वास्ते अलग जगह बनाई हुई है चेयर लगाई हुई है बीबिया वास्ते बैठने वास्ते अलग जगह बनाई हुई है उन्होंने बेनती है भी जिहड़ियां बीबिया आउण वो उसते उस जगह ते बैठे वीरां नूं बेनती है भी वो रस्सी जिथे बनी हुई है आपां विच बैठने की खेचड़ ना करन जी। जिथे भी आवाज सुनदे हुण पहुंचना इत्थे
ਦੋਨੇ ਟੀਮਾਂ ਨੂੰ ਬੇਨਤੀ ਆ ਵੀ ਉਹ ਜਲਦੀ ਤੋਂ ਜਲਦੀ ਗਰਾਊਂਡ ਵਿੱਚ ਪਹੁੰਚਣ। ਬਾਰ ਬਾਰ ਬੇਨਤੀ ਕਰਨ ਤੋਂ ਵੀ ਇੰਨਾ ਸਮਾਂ ਨਾ ਲਾਉਣ। ਜਥੇਦਾਰ ਬਾਬਾ ਹਨੂੰਮਾਨ ਸਿੰਘ ਕਬੱਡੀ ਕਲੱਬ ਮੋਹਾਲੀ ਵਾਲੇ, ਠੀਕ ਹੈ ਉਹ ਕਾਫੀ ਦੂਰੋਂ ਆਏ ਨੇ, ਮੋਹਾਲੀ ਕਾਫੀ ਦੂਰ ਪੈਂਦੀ ਹੈ, ਪਰ ਫਿਰ ਵੀ ਵੀਰੇ ਖੇਡਣਾ ਤਾਂ ਪਵੇਗਾ ਹੀ ਨਾ ਸਾਨੂੰ। ਖਿਡਾਰੀ ਵੀਰਾਂ ਨੂੰ ਬੇਨਤੀ ਹੈ ਵੀ ਜਲਦੀ ਤੋਂ ਜਲਦੀ ਉਹ ਦਰਸ਼ਕ ਵੀਰਾਂ ਦੀ ਭਾਵਨਾ ਨੂੰ ਸਮਝਦੇ ਹੋਏ, ਦਰਸ਼ਕ ਵੀਰ ਕਦੋਂ ਤੋਂ ਉਹਨਾਂ ਦਾ ਇੰਤਜ਼ਾਰ ਕਰ ਰਹੇ ਨੇ ਕਿ ਅਸੀਂ ਮੈਚ ਦੇਖੀਏ। ਜਥੇਦਾਰ ਬਾਬਾ ਹਨੂੰਮਾਨ ਸਿੰਘ ਕਬੱਡੀ ਕਲੱਬ ਮੋਹਾਲੀ, ਮੇਰੀ ਪੀੜੀ ਕਬੱਡੀ ਕਲੱਬ ਬਿਜਲੀ ਮੰਗਲ, ਦੋਨਾਂ ਟੀਮਾਂ ਨੂੰ ਬੇਨਤੀ ਹੈ ਵੀ ਉਹ ਜਲਦੀ ਤੋਂ ਜਲਦੀ ਗਰਾਊਂਡ ਵਿੱਚ ਪਹੁੰਚਣ। ਤੇ ਇਸ ਟੀਮ ਤੋਂ ਬਾਅਦ, ਇਸ ਮੈਚ ਤੋਂ ਬਾਅਦ ਨਾਨਕਸਰ ਕਬੱਡੀ ਕਲੱਬ ਗੁਰਦਾਸਪੁਰ, ਉਹ ਟੀਮ ਸਭ ਤੋਂ ਪਹਿਲਾਂ ਪਹੁੰਚੀ ਸੀ, ਉਹਨਾਂ ਨੂੰ ਬੇਨਤੀ ਹੈ ਕਿ ਜਿਸ ਤਰ੍ਹਾਂ ਮੈਚ ਖਤਮ ਹੋਣ ਵਾਲਾ ਹੋਵੇ ਉਸੇ ਵੇਲੇ ਉਹ ਗਰਾਊਂਡ ਦੀਆਂ ਬੇਨਤੀ ਕਰਦੀਆਂ ਹਨ। ਨਾਨਕਸਰ ਕਬੱਡੀ ਕਲੱਬ ਗੁਰਦਾਸਪੁਰ ਤੇ ਪੰਜਾਬ ਸਟੇਟ ਪਾਵਰ ਕਾਰਪੋਰੇਸ਼ਨ ਲਿਮਿਟਡ, ਉਹਨਾਂ ਨੂੰ ਵੀ ਬੇਨਤੀ ਹੈ ਵੀ ਉਹ ਵੀ ਤਿਆਰ ਰਹਿਣ। ਤੇ ਹੁਣ ਪਹਿਲਾ ਮੈਚ ਜਥੇਦਾਰ ਬਾਬਾ ਹਨੂੰਮਾਨ ਸਿੰਘ ਕਬੱਡੀ ਕਲੱਬ ਮੋਹਾਲੀ ਤੇ ਮੇਰੀ ਪੀਰੀ ਕਬੱਡੀ ਕਲੱਬ ਬਿਜਲੀ ਨਗਰ, ਦੋਨਾਂ ਟੀਮਾਂ ਨੂੰ ਬੇਨਤੀ ਹੈ ਵੀ ਜਲਦੀ ਤੋਂ ਜਲਦੀ ਤਿਆਰ ਹੋ ਕੇ ਪਹੁੰਚਣ। ਰੈਫਰੀ ਸਾਹਿਬਾਨ ਉਹਨਾਂ ਨੂੰ ਵੀ ਬੇਨਤੀ ਹੈ ਵੀ ਉਹ ਵੀ ਤਿਆਰ ਰਹਿਣ। ਕਬੱਡੀ ਮੈਚਾਂ ਤੋਂ ਬਾਅਦ ਸ਼ਾਮ ਨੂੰ ਪੰਜਾਬੀ ਸੱਭਿਆਚਾਰ ਦੇ ਜਾਣੇ ਮਾਣੇ ਭੁਪਿੰਦਰ ਗਿੱਲ ਤੇ ਮਿਸ ਜੰਨਤ, ਉਹਨਾਂ ਦਾ ਖੁੱਲ੍ਹਾ ਅਖਾੜਾ ਆਪ ਜੀ ਦੇ ਸਾਹਮਣੇ ਹੋਵੇਗਾ। ਭੁਪਿੰਦਰ ਗਿੱਲ ਸਾਡੇ ਪਿੰਡ ਪਿਛਲੇ ਸਾਲ ਵੀ ਆਏ ਸੀ ਤੇ ਇਸ ਵਾਰ ਵੀ ਉਹ ਆਪਣੀ ਹਾਜ਼ਰੀ ਜ਼ਰੂਰ ਲਾਉਣਗੇ। ਫੈਡਰੇਸ਼ਨ ਦੇ ਮੈਚਾਂ ਤੋਂ ਬਾਅਦ ਉਹਨਾਂ ਦਾ ਖੁੱਲ੍ਹਾ ਅਖਾੜਾ ਸਜੇਗਾ। ਕਬੱਡੀ ਟੀਮਾਂ ਨੂੰ ਫਿਰ ਦੋਨਾਂ ਨੂੰ ਬੇਨਤੀ ਹੈ ਕਿ ਉਹ ਜਲਦੀ ਤੋਂ ਜਲਦੀ ਤਿਆਰ ਹੋ ਕੇ ਗਰਾਊਂਡ ਵਿੱਚ ਪਹੁੰਚਣ। ਸੁਖਵੀਰ ਸਿੰਘ ਜੀ ਚੌਹਾਨ ਸਾਹਿਬ ਜੋ ਕਬੱਡੀ ਨੂੰ ਆਪਣੇ ਬੋਲਾਂ ਦੇ ਨਾਲ ਹੋਰ ਵੀ ਸ਼ਿੰਗਾਰਦੇ ਨੇ, ਅੱਜ ਉਹਨਾਂ ਦਾ ਵੀ ਬਹੁਤ ਵੱਡਾ ਸਨਮਾਨ ਕੀਤਾ ਜਾਵੇਗਾ। ਕਲੱਬ ਵੱਲੋਂ ਉਹਨਾਂ ਨੂੰ ਸੋਨੇ ਦੀ ਮੁੰਦਰੀ ਦੇ ਨਾਲ ਸਨਮਾਨਿਤ ਕੀਤਾ ਜਾਵੇਗਾ, ਸਰਦਾਰ ਸੁਖਵੀਰ ਸਿੰਘ ਜੀ ਚੌਹਾਨ ਨੂੰ ਜੋ ਕਬੱਡੀ ਨੂੰ ਚਾਰ ਚੰਦ ਲਾ ਦਿੰਦੇ ਨੇ ਆਪਣੇ ਬੋਲਾਂ ਦੇ ਨਾਲ। ਉਹਨਾਂ ਵੀਰ ਨੂੰ ਸਾਡੇ ਕਲੱਬ ਵੱਲੋਂ ਸਨਮਾਨਿਤ ਕੀਤਾ ਜਾਵੇਗਾ। ਟੀਮਾਂ ਅੱਗੇ ਸਾਡੀ ਬੇਨਤੀ ਆ ਵੀ ਸਾਨੂੰ ਸਹਿਯੋਗ ਦੇਣ, ਅੱਗੇ ਬਹੁਤ ਲੇਟ ਹੋਏ ਹਾਂ, ਮੈਚ ਤਾਂ ਹਨੇਰਾ ਹੋ ਜਾਣਾ, ਵੀ ਮੇਰੇ ਛੇਤੀ ਆ ਜਿਹੜੀਆਂ ਟੀਮਾਂ ਬੋਲੀਆਂ ਛੇਤੀ ਤੋਂ ਛੇਤੀ ਗਰਾਊਂਡ 'ਚ ਆਉਣ। ਰਵੀ ਹੈਲੋ, ਪਹਿਲੇ ਮੈਚ ਦੇ ਲਈ ਸ਼ਹੀਦ ਬਾਬਾ ਹਨੂੰਮਾਨ ਸਿੰਘ ਕਬੱਡੀ ਅਕੈਡਮੀ ਮੋਹਾਲੀ ਤੇ ਦੂਏ ਪਾਸੇ ਮੇਰੀ ਪੀਰੀ ਸਪੋਰਟਸ ਕਲੱਬ ਬਿਜਲੀ ਨਗਰ, ਦੋਨਾਂ ਟੀਮਾਂ ਨੂੰ ਅਸੀਂ ਬੇਨਤੀ ਕਰਾਂਗੇ ਕਿ ਜਲਦੀ ਤੋਂ ਜਲਦੀ ਮੈਦਾਨ ਦੇ ਵਿੱਚ ਆ ਜਾਣ। ਕੈਮਰੇ ਫੋਕਸ ਹੋ ਚੁੱਕੇ ਨੇ, ਦੁਨੀਆ ਭਰ ਦੇ ਕਬੱਡੀ ਪ੍ਰੇਮੀ ਜਿਹੜੇ ਹੈ ਉਹ 365 ਦੇ ਜ਼ਰੀਏ ਡੱਫਰ ਦੇ ਕਬੱਡੀ ਕੱਪ ਦੇ ਨਾਲ ਜੁੜ ਚੁੱਕੇ ਹੈ, ਜਿੱਥੇ ਅੱਜ 1.5 ਲੱਖ ਦਾ ਪਹਿਲਾ ਇਨਾਮ ਸਰਦਾਰ ਹਰਪ੍ਰੀਤ ਸਿੰਘ ਜੀ ਹੈਪੀ ਗਰਗ,
ਜਿਹੜੇ ਕਿ ਕੈਨੇਡਾ ਦੇ ਵਿੱਚ ਟੋਰਾਂਟੋ ਦੇ ਵਿੱਚ ਬ੍ਰੈਂਪਟਨ ਸ਼ਹਿਰ ਦੇ ਵਿੱਚ ਵੱਸਦੇ ਆ ਆਪਣੇ ਬਾਬਾ ਜੀ ਸਰਦਾਰ ਚੰਨਣ ਸਿੰਘ ਜੀ ਗਰਗ ਦੀ ਯਾਦ ਦੇ ਵਿੱਚ ਦੇ ਰਹੇ ਆ ਉੱਥੇ ਸਰਦਾਰ ਸੁਰਿੰਦਰ ਸਿੰਘ ਜੀ ਸੋਦਾ ਜੋ ਕਿ ਮਲਾਵਾ ਸਿੰਘ ਸੋਦਾ ਦੇ ਸਪੁੱਤਰ ਨੇ ਜੋ ਕਿ ਯੂਐਸਏ ਦੇ ਵਿੱਚ ਕੈਲੀਫੋਰਨੀਆ ਸਟੇਟ ਦੇ ਵਿੱਚ ਯੂਵਾ ਸਿਟੀ ਸ਼ਹਿਰ ਦੇ ਵਿੱਚ ਵੱਸਦੇ ਨੇ ਡੇਢ ਲੱਖ ਰੁਪਏ ਦਾ ਅੱਜ ਵੱਡਾ ਯੋਗਦਾਨ ਹੈ ਉਹਨਾਂ ਦਾ ਇਸ ਵੱਡੀ ਕਾਬਲੇ ਲਈ ਉਹਨਾਂ ਵੱਲੋਂ ਹੁਕਮ ਵੀ ਹੋਇਆ ਕਿ ਜ਼ਿਲ੍ਹੇ ਹੁਸ਼ਿਆਰਪੁਰ ਦੇ ਉਹ ਮਹਾਰਥੀ ਜਿਨ੍ਹਾਂ ਨੇ ਕਬੱਡੀ ਖੇਡ ਕੇ ਜ਼ਿਲ੍ਹੇ ਹੁਸ਼ਿਆਰਪੁਰ ਦਾ ਨਾਮ ਰੋਸ਼ਨ ਕੀਤਾ ਉਹਨਾਂ ਦਾ ਜ਼ਿਕਰ ਅੱਜ ਦੇ ਕਬੱਡੀ ਕੱਪ ਦੇ ਵਿੱਚ ਕਰਨਾ ਅਸੀਂ ਕਰਾਂਗੇ ਜਦੋਂ ਮੈਚ ਸਟਾਰਟ ਹੋਣਗੇ ਉੱਥੇ ਐਡਵੋਕੇਟ ਸੁਰਿੰਦਰ ਸਿੰਘ ਜੀ ਸੋਦਾ ਜੋ ਕਿ ਸਰਦਾਰ ਬਲਦੇਵ ਸਿੰਘ ਜੀ ਸੋਦਾ ਦੇ ਸਪੁੱਤਰ ਨੇ ਬਖਸ਼ੀਸ਼ ਸਿੰਘ ਜੀ ਤੇ ਪ੍ਰੋਫੈਸਰ ਰਣਜੋਤ ਸਿੰਘ ਜੀ ਉਹਨਾਂ ਦੇ ਪਰਿਵਾਰ ਵੱਲੋਂ ਜਿਹੜਾ 1 ਮਾਰਚ ਨੂੰ ਪਿੰਡ ਪੱਧਰ ਕਬੱਡੀ ਦਾ ਮੁਕਾਬਲਾ ਹੋਇਆ ਪਹਿਲਾ ਇਨਾਮ 51,000 ਰੁਪਇਆ ਉਹਨਾਂ ਵੱਲੋਂ ਦਿੱਤਾ ਗਿਆ ਉੱਥੇ ਮਨਦੀਪ ਸਿੰਘ ਜੀ ਢਿੱਲੋਂ ਜੋ ਕਿ ਬਾਲਿਆਂ ਵਾਲੇ ਸਰਦਾਰ ਗੁਰਦਿਆਲ ਸਿੰਘ ਜੀ ਢਿੱਲੋਂ ਉਹਨਾਂ ਦੇ ਸਪੁੱਤਰ ਨੇ ਉਹਨਾਂ ਵੱਲੋਂ 41,000 ਦਾ ਯੋਗਦਾਨ ਦਿੱਤਾ ਗਿਆ ਹੈ ਚੌੜੀ ਸੁਰਜੀਤ ਸਿੰਘ ਜੀ ਕੈਨੇਡਾ ਸਰਦਾਰ ਸੁਰਜੀਤ ਸਿੰਘ ਜੀ ਸੋਦਾ ਸਰਦਾਰ ਸੁਰਜੀਤ ਸਿੰਘ ਜੀ ਕੈਨੇਡਾ ਤੇ ਸੁਖਪਾਲ ਸਿੰਘ ਜੀ ਕੈਸ਼ੀਅਰ ਵੱਲੋਂ ਬਹੁਤ ਸਾਰਾ ਮਾਣ ਵੀ ਆਇਆ ਉੱਥੇ ਸਰਦਾਰ ਬਲਦੇਵ ਸਿੰਘ ਜੀ ਪ੍ਰੋਫੈਸਰ ਰਣਜੋਤ ਸਿੰਘ ਜੀ ਜਸਵਿੰਦਰ ਸਿੰਘ ਜੀ ਸੋਦਾ ਦੇ ਪਰਿਵਾਰ ਵੱਲੋਂ ਵੀ ਬਹੁਤ ਸਾਰਾ ਮਾਣ ਆਇਆ ਉੱਥੇ ਸਰਜੀਤ ਸਿੰਘ ਜੀ ਸੋਦਾ ਉੱਥੇ ਇਸ ਕਬੱਡੀ ਕੱਪ ਦੇ ਮੁੱਖ ਪ੍ਰਬੰਧਕ ਪਿੰਕੀ ਡੱਫਰ ਜੀ ਰਣਵੀਰ ਸਿੰਘ ਜੀ ਰੌਨੀ ਉਹਨਾਂ ਦਾ ਬਹੁਤ ਵੱਡਾ ਯੋਗਦਾਨ ਹੈ ਪੰਜਾਬੀ ਗਾਇਕੀ ਦੇ ਅਖਾੜੇ ਜਾਂ ਫਿਰ ਕਬੱਡੀ ਨੂੰ ਜਿਵੇਂ ਪ੍ਰਮੋਟ ਕਰਦੇ ਆ ਉਹ ਸਾਰਿਆਂ ਨੂੰ ਪਤਾ ਹੈ ਅਸੀਂ ਉਹਨਾਂ ਦਾ ਵੀ ਧੰਨਵਾਦ ਕਰਾਂਗੇ ਅੱਜ ਜੱਸੇ ਗੋਂਦਪੁਰੀਏ ਨੂੰ ਪਲੈਟੀਨਾ ਮੋਟਰਸਾਈਕਲ ਦਿੱਤਾ ਜਾਵੇਗਾ ਜਿਸ ਨੌਜਵਾਨ ਨੇ ਕਬੱਡੀ ਖੇਡ ਕੇ ਇਸ ਇਲਾਕੇ ਦਾ ਨਾਮ ਰੋਸ਼ਨ ਕੀਤਾ ਹੁਣੇ ਹੁਣੇ ਨਿਊਜ਼ੀਲੈਂਡ ਦੇ ਆਕਲੈਂਡ ਸ਼ਹਿਰ ਦੇ ਵਿੱਚ ਵੈਟ ਰੇਡਰ ਬਣਿਆ ਜਿੱਥੇ ਕਰਨਾ ਸਾਹਿਬ ਦਾ ਕਮਲ ਵੈਟ ਰੇਡਰ ਬਣਿਆ ਤੇ ਜੱਸਾ ਗੋਂਦਪੁਰੀਆ ਵੈਟ ਜਾਫੀ ਬਣਿਆ ਉੱਥੇ ਗਰਨਾ ਸਾਹਿਬ ਦੇ ਕਮਲ ਦਾ ਬੈਲਜੀਅਮ ਸਪੋਰਟਸ ਕਲੱਬ ਵੱਲੋਂ 51,000 ਰੁਪਏ ਦੇ ਨਾਲ ਮਾਣ ਸਨਮਾਨ ਹੋਵੇਗਾ ਪਿੰਡ ਡੱਫੜ ਦੀ ਧਰਤੀ ਜਿੱਥੇ ਅੱਜ ਮਹਾਨ ਸ਼ਹੀਦ ਤਰਸੇਮ ਸਿੰਘ ਜੀ ਡੱਫੜ ਵਾਲਿਆਂ ਨੂੰ ਯਾਦ ਕਰ ਰਹੇ ਹੈ ਜਿਨ੍ਹਾਂ ਨੇ ਕਬੱਡੀ ਵੀ ਖੇਡੀ ਹੈ ਵਤਨ ਦੇ ਲਈ ਆਪਣੀ ਕੁਰਬਾਨੀ ਕੀਤੀ ਹੈ ਉਹਨਾਂ ਨੂੰ ਯਾਦ ਕਰਾਂਗੇ ਕਿ ਜੱਗ ਸਦਾ ਸ਼ਹੀਦਾਂ ਨੂੰ ਕਰਦਾ ਪੈਣ ਲਾਂਘਤਾ ਸਦਾ ਗਦਾਰੀਆਂ ਨੂੰ ਭਗਤ ਰੱਬ ਦੇ ਵੀ ਸਦਾ ਅਮਰ ਰਹਿੰਦੇ ਹੁਣ ਸਜਦੇ ਤਪੱਸਿਆ ਭਾਰੀਆਂ ਨੂੰ ਕਲਾਕਾਰ ਵੀ ਜਹਾਨ ਉੱਤੇ ਮਰਦੇ ਨਹੀਂ ਰੂਪ ਦਿੰਦੇ ਜੋ ਨਵੇਂ ਕਲਾਕਾਰੀਆਂ ਨੂੰ ਖੇਡਾਂ ਖੇਡਦੇ ਜੋ ਖੇਡ ਮੈਦਾਨ ਅੰਦਰ ਲੋਕੀ ਭੁੱਲਦੇ ਨਹੀਂ ਖਿਡਾਰੀਆਂ ਨੂੰ ਕਿਉਂਕਿ ਦੁਨੀਆ ਹਮੇਸ਼ਾ ਹੀ ਨਾਮੀ ਬੰਦਿਆਂ ਨੂੰ ਯਾਦ ਕਰਦੀ ਹੈ ਜਿਵੇਂ ਪੰਜਾਬੀ ਦਾ ਸ਼ਾਇਰ ਕਹਿੰਦਾ ਹੈ ਕਿ ਨਿੱਤ ਜੰਮਦੇ ਨੇ ਜੋ ਨਾ ਹੁੰਦੇ ਕਿਸੇ ਕੰਮ ਦੇ ਨਾਮੀ ਬੰਦੇ ਦੁਨੀਆ ਦੇ ਕਦੀ ਕਦੀ ਜੰਮਦੇ ਜਿਵੇਂ ਸਾਡੇ ਕੁਲਵਿੰਦਰ ਸਿੰਘ ਦੀ ਥਿਆੜਾ ਪੜੋਰੀ ਬੀਬੀ ਵਾਲੇ ਪਹੁੰਚੇ ਹੈ ਜਿਹਨਾਂ ਦੇ ਪੀਰ ਨੇ ਜਰਨੈਲ ਸਿੰਘ ਜੈਲੇ ਨੇ ਕਬੱਡੀ ਖੇਡੀ ਪਰ ਉਹ ਨੌਜਵਾਨ 19 ਜੂਨ 2004 ਨੂੰ ਸਦਾ ਲਈ ਸਾਡੇ ਤੋਂ ਵਿਛੜ ਗਿਆ ਹਾਂਜੀ ਹਰਜਿੰਦਰ ਸਿੰਘ ਜੀ ਖਾਨੋਵਾਲ ਜਿਨ੍ਹਾਂ ਨੂੰ ਕਬੱਡੀ ਦਾ ਜਹਾਜ਼ ਕਿਹਾ ਜਾਂਦਾ ਦਸ਼ਮੇਸ਼ ਕਬੱਡੀ ਕਲੱਬ ਮਲੀਆਂ ਨਕੋਦਰ ਦੀ ਟੀਮ ਲੈ ਕੇ ਹਾਜ਼ਰ ਨੇ ਉੱਥੇ ਸੁਰਜਨ ਸਿੰਘ ਜੀ ਚੱਠਾ ਕਬੱਡੀ ਦੇ ਮਹਾਨ ਸਾਂਭੂ ਨੇ ਜਿਨ੍ਹਾਂ ਦੇ ਲਈ ਵਿਸ਼ੇਸ਼ ਤੌਰ ਤੇ ਅੱਜ ਡੱਫੜ ਦੇ ਕੱਪ ਦੇ ਵਿੱਚ ਲਫ਼ਜ਼ ਬੋਲ ਕੇ ਪਾਕਿਸਤਾਨ ਕਬੱਡੀ ਫੈਡਰੇਸ਼ਨ ਦੇ ਜਨਰਲ ਸੈਕਟਰੀ ਤੈਯਬ ਗਲਾਨੀ ਨੇ ਵਟਸਐਪ ਦੇ ਜ਼ਰੀਏ ਅੱਜ ਚੰਦ ਲਫ਼ਜ਼ ਜਿਹੜੇ ਆ ਸੁਰਜਨ ਸਿੰਘ ਚੱਠਾ ਦੇ ਲਈ ਭੇਜੇ ਹੈ ਉਹ ਵੀ ਆਪ ਜੀ ਨਾਲ ਸਾਂਝੇ ਕਰਾਂਗੇ ਹਾਂਜੀ ਚੱਕ ਸਾਬੂ ਦੀ ਧਰਤੀ ਤੇ 28 ਮਾਰਚ ਨੂੰ ਕਬੱਡੀ ਕੱਪ ਹੋਵੇਗਾ ਨੌਰਥ ਕਬੱਡੀ ਫੈਡਰੇਸ਼ਨ ਆਫ ਇੰਡੀਆ ਦਾ
नॉर्थ कबड्डी फेडरेशन ऑफ इंडिया दिया नॉर्थ इंडिया कबड्डी फेडरेशन दिया आठ टीमा जिहड़ी है ओ जग साबू दी धरती ते खेडण गई है। 29 मार्च नूं पिंड तगड़ा जिला हुशियारपुर की धरती से साडे कुलदीप सिंह जी तगड़ साहब कहिंदे आ कि नाराज हो गए। नाराजगी वाली अंकल जी कोई गल नहीं, माफी मंगा के तुहाडे कोल सरदार अंकार सिंह जी ब्रह्मटन उन्हां वल्लों 29 मार्च नूं जिहड़ा कबड्डी कप होवेगा नॉर्थ इंडिया कबड्डी फैडरेशन का, असीं तां नॉर्थ फैडरेशन तों डेटा मंगदे आ नित पर मिलदियां नहीं। ਸਾਡੇ ਇਲਾਕੇ ਦੇ ਲੋਕ ਸਰਦਾਰ ਬਲਬੀਰ ਸਿੰਘ ਜੀ ਹਰ ਥਾਂ ਕਹਿੰਦੇ ਆ ਕਿ ਉਹ ਫੈਡਰੇਸ਼ਨ ਆਉਣੀ ਚਾਹੀਦੀ ਹੈ। ਸੋ 29 ਮਾਰਚ ਨੂੰ ਪਿੰਡ ਟੱਗੜਾ ਤਗੜਾਂ ਦੀ ਧਰਤੀ ਤੇ ਨਾਰਥ ਇੰਡੀਆ ਕਬੱਡੀ ਫੈਡਰੇਸ਼ਨ ਦਾ ਕਬੱਡੀ ਕੱਪ ਹੋਵੇਗਾ। ਅੱਜ ਆਪਾਂ ਡੱਫਰ ਪਿੰਡ ਦੀ ਗੱਲ ਕਰੀਏ ਜਿੱਥੇ www.www.365 kabaddi.com ਦੇ ਜ਼ਰੀਏ ਪੂਰੀ ਦੁਨੀਆ ਦੇ ਵਿੱਚ ਅੱਜ ਦਾ ਕਬੱਡੀ ਕੱਪ ਦਿਖਾ ਲਿਆ ਜਾ ਰਿਹਾ ਹੈ ਕਿ ਕੋਈ ਮਰੇ ਖਿਡਾਰੀ ਦੀ ਖੇਡ ਉੱਤੇ ਕੋਈ ਮਰੇ ਖਿਡਾਰੀ ਦੇ ਠੋਕੇ ਉੱਤੇ ਲੋਕੀ ਆਪਣੇ ਦਿਲ ਕੁਰਬਾਨ ਕਰਦੇ ਕਬੱਡੀ ਲਈ ਪਲਿਓ ਪੁੱਤ ਉੱਤੇ ਜਹਾਨ ਯਾਰਾ। ਹੁਣ ਕਬੱਡੀ ਦੀ ਗੱਲ ਚੱਲਦੀ ਕਦੀ 365 ਉੱਤੇ ਕਦੀ ਫੇਸਬੁੱਕ ਉੱਤੇ। ਹਰਪ੍ਰੀਤ ਸਿੰਘ ਹੈਪੀ ਗਰਗ ਰਮਦਾਸਪੁਰ ਵਾਲਾ ਦਲਵਾਗ ਸਿੰਘ ਬਾਗਿਆਂ ਵਾਲੇ ਨੂੰ ਫੋਨ ਕਰਦਾ ਕਿ ਡੱਫਰ ਦਾ ਕਬੱਡੀ ਕੱਪ ਕਿੱਥੇ ਕ ਪਹੁੰਚਿਆ। ਆਪਣੇ ਪਿਤਾ ਜੀ ਨੂੰ ਯਾਦ ਕਰ ਰਿਹਾ ਮਾਸਟਰ ਤਰਸੇਮ ਸਿੰਘ ਜੀ ਗਰਗ ਨੂੰ ਤੇ ਆਪਣੇ ਬਾਬਾ ਜੀ ਚੰਨਣ ਸਿੰਘ ਨੂੰ ਯਾਦ ਕਰ ਰਿਹਾ। ਸੱਚ ਸਿਆਣੇ ਆ ਗਏ ਰੱਬ ਜਹੀ ਸਚਾਈ ਜਾਪੇ ਤਿੰਨ ਰੰਗ ਨਹੀਂ ਲੱਭਣੇ ਬੀਬਾ ਹੁਸਨ ਜਵਾਨੀ ਦੇ ਮਾਪੇ। ਕਬੱਡੀ ਦੇ ਵੱਖ ਵੱਖ ਪਰਵਾਨਿਆਂ ਦਾ ਸਵਾਗਤ ਹੈ ਜਿਨ੍ਹਾਂ ਦੇ ਵਿੱਚ ਜਹੇਦਰ ਉੱਜਲ ਸਿੰਘ ਜੀ ਧੁੱਗਾ ਭੁਪਿੰਦਰ ਸਿੰਘ ਜੀ ਤੱਗੜ ਦਲਵਿੰਦਰ ਸਿੰਘ ਜੀ ਨੂਰਾ ਸੀਕਰੀ ਵਾਲੇ ਜਿੰਨੇ ਵੀ ਅੱਜ ਇੱਥੇ ਪਹੁੰਚੇ ਨੇ ਕਬੱਡੀ ਦੇ ਮਹਾਨ ਦਰਸ਼ਕ ਉਹਨਾਂ ਦਾ ਧੰਨਵਾਦ ਕਰਾਂਗੇ। ਉੱਥੇ ਹਰਜਿੰਦਰ ਸਿੰਘ ਖਾਨੋਵਾਲ ਸਰਦਾਰ ਬਲਬੀਰ ਸਿੰਘ ਜੀ ਬਿੱਟੂ ਕੁਲਵੀਰ ਸਿੰਘ ਜੀ ਬੀਜ ਲਿਆਂਗਲ ਦਵਿੰਦਰ ਸਿੰਘ ਜੀ ਚਮਕੌਰ ਸਾਹਿਬ ਸਿੰਧੂ ਲੁਤਰਾ ਇਹਨਾਂ ਸਾਰਿਆਂ ਦਾ ਧੰਨਵਾਦ ਕਰਾਂਗੇ। ਮੀਰੀ ਪ੍ਰੀ ਸਪੋਰਟਸ ਕਲੱਬ ਵਿਜੇ ਨੰਬਰ ਨੰਬਰ ਦੀ ਟੀਮ ਜਿਹੜੀ ਹੈ ਖੇਡ ਮੈਦਾਨ ਦੇ ਵਿੱਚ ਆ ਚੁੱਕੀ ਹੈ। ਰਸ਼ਪਾਲ ਬੋਰੀਆ ਵਾਲਾ ਅਜਨਾਲੇ ਦੇ ਏਰੀਏ ਦਾ ਖਿਡਾਰੀ ਹੈ ਤੇ ਮੋਹਰੇ ਮੋਹਰੇ ਗੁਰਲਾਲ ਨਪਾਲਾ ਵਾਲਾ ਇਹ ਗੱਭਰੂ ਵਿੱਚ ਮੈਦਾਨ ਦੇ ਆਉਣ ਵਰਗੇ। ਆਹ ਟੇਬਲ ਜਿਹੜਾ ਸਾਹਮਣੇ ਹੈ ਇਹਨੂੰ ਬਾਹਰ ਕਰ ਦਿੱਤਾ ਜਾਵੇ, ਬਾਹਰ ਕਰ ਦਿੱਤਾ ਜਾਵੇ ਕਿ ਗੱਭਰੂ ਵਿੱਚ ਮੈਦਾਨ ਦੇ ਆਉਣ ਵਰਗੇ। ਸਰੀਰਾਂ ਵਿੱਚੋਂ ਜਾਨ ਹੈ ਨਜ਼ਰ ਆਉਂਦੀ ਨਾਲ ਮਾਹ ਦੇ ਗੁੰਡਿਆਂ ਪਿੰਡਿਆਂ ਚੋਂ ਕਬੱਡੀ ਪੰਜਾਬ ਦੀ ਸ਼ਾਨ ਹੈ ਨਜ਼ਰ ਆਉਂਦੀ ਕੌਣ ਪਿੰਡਿਆਂ ਨਾਲ ਖਹਿ ਕੇ ਗੀਤ ਗਾਵੇ ਕੋਈ ਸ਼ੇਰ ਦੀ ਤਾਨ ਹੈ ਨਜ਼ਰ ਆਉਂਦੀ ਚੜੇ ਵੱਖਰਾ ਸਰੂਰ ਦਰਸ਼ਕਾਂ ਨੂੰ ਜਦ ਜਵਾਨੀ ਵਿੱਚ ਮੈਦਾਨ ਹੈ ਨਜ਼ਰ ਆਉਂਦੀ ਜਦ ਜਵਾਨੀ ਵਿੱਚ ਮੈਦਾਨ ਹੈ ਨਜ਼ਰ ਆਉਂਦੀ। ਸ਼ਹੀਦ ਬਾਬਾ ਹਨੂਮਾਨ ਸਿੰਘ ਕਬੱਡੀ ਅਕੈਡਮੀ ਮੋਹਾਲੀ ਦੀ ਟੀਮ ਜਲਦੀ ਤੋਂ ਜਲਦੀ ਖੇਡ ਮੈਦਾਨ ਦੇ ਵਿੱਚ ਪਹੁੰਚੇ। ਔਲਖਾਂ ਵਾਲਾ ਬਾਊ ਵੀ ਪਹੁੰਚ ਗਿਆ ਜਿਹਨੂੰ ਖੇਡ ਕਬੱਡੀ ਨੇ ਸੱਪ ਕਿਹਾ। ਇਸ ਏਰੀਏ ਦੇ ਵਿੱਚ ਖੇਡਣ ਆਇਆ ਕਰਦਾ ਸੀ ਬੇੜੀ ਵਾਲੇ ਪੁਲ ਥਾਣੇ ਤੇ ਹੁਣ ਕੋਚ ਬਣ ਗਿਆ ਔਲਖਾਂ ਵਾਲਾ ਬਾਊ। ਮੈਂ ਕਹਿੰਦਾ ਕਿ ਇਕੱਲਾ ਮਾਝੇ ਦਾ ਨਹੀਂ ਇਸ ਇਲਾਕੇ ਦਾ ਵੀ ਮਾਣ ਹੈ। ਉਸ ਖਿਡਾਰੀ ਨੂੰ ਵੀ ਜੀ ਆਇਆਂ ਆਖਾਂਗੇ। ਨਾਲ ਹੀ ਸੱਦਾ ਕਿ ਸ਼ਹੀਦ ਬਾਬਾ ਹਨੂਮਾਨ ਸਿੰਘ ਕਬੱਡੀ ਅਕੈਡਮੀ ਮੋਹਾਲੀ ਦੀ ਟੀਮ ਜਲਦੀ ਤੋਂ ਜਲਦੀ ਮੈਦਾਨ ਦੇ ਵਿੱਚ ਆਵੇ। ਸਾਡੇ ਵਿਚਕਾਰ ਪ੍ਰੋਫੈਸਰ ਹਰਿੰਦਰ ਸਿੰਘ ਜੀ ਮਹਿਬੂਬ ਜਿਨ੍ਹਾਂ ਦਾ ਨਾਂ ਤੁਸੀਂ ਆਮ ਕਰਕੇ ਸੁਣਿਆ ਹੋਵੇਗਾ, ਉਹਨਾਂ ਦੇ ਪਰਿਵਾਰ ਦੇ ਮੈਂਬਰ ਡਾਕਟਰ ਬਲਜਿੰਦਰ ਸਿੰਘ ਜੀ ਬੱਲੀ ਉਹ ਪਹੁੰਚੇ ਨੇ ਤੇ ਉਹਨਾਂ ਨੇ 1100 ਰੁਪਈਆ ਸਾਡੇ ਕਲੱਬ ਨੂੰ ਦਿੱਤਾ ਹੈ। ਬਹੁਤ ਬਹੁਤ ਧੰਨਵਾਦ ਜੀ। ਸਾਡੇ ਕੰਟਰੋਲਰ ਨੇ ਉਹ ਸ੍ਰੀ ਗੁਰੂ ਗ੍ਰੰਥ ਸਾਹਿਬ ਵਿਸ਼ਵ ਯੂਨੀਵਰਸਿਟੀ ਫਤਿਹਗੜ੍ਹ ਸਾਹਿਬ ਜੀ ਦੇ ਬਲਜਿੰਦਰ ਸਿੰਘ ਜੀ ਬੱਲੀ। ਹਾਂਜੀ, ਸਰਦਾਰ ਬਲਜਿੰਦਰ ਸਿੰਘ ਜੀ ਬੱਲੇ ਹਰਿੰਦਰ ਸਿੰਘ ਮਹਿਬੂਬ ਪੰਜਾਬੀ ਦਾ ਉਹ ਸ਼ਾਇਰ ਹੋਇਆ ਜਿਹਦੀ ਬਾਬਤ ਕਿਸੇ ਫਿਲੋਸਫਰ ਨੇ ਲਿਖਿਆ ਕਿ ਸਤਬੰਤ ਸਿੰਘ ਬੇਅੰਤ ਸਿੰਘ ਤੋਂ ਪਹਿਲਾਂ ਹੀ
इंदिरा गांधी का कतल अपनी कलम के नाल हरिंदर सिंह महबूब ने कर दिता है, क्योंकि कलम के नाल भी कतल होया करते हैं। उस महान लिखारी ने इस दफर पिंड दे विच अपना बहुता समा गुजारिया है, क्योंकि शायर जिहड़े आ उह कदी करी जमदे आ हरिंदर सिंह जी महबूब नूं। अज दफर पिंड विच जी आया आखांगे किथे बैठे आ डॉक्टर बलजिंदर सिंह जी, उहनां नूं जी आया आखांगे फतेहगढ़ साहब की धरती तों। अज विशेष तौर ते पधारे आ सुरजीत सिंह जी, कनारियां वाले बिल्लू इतने पहुंचे ने कबड्डी खिडारी, उन्होंने सम्मानित भी किया जाएगा। बहुत बहुत धन्यवाद जी। सोनी मानगढ़ वो जिथे भी आवाज सुनता हो ना वह ट्रक लागे पहुंच जाए उत्थे। सुरजीत सिंह बिल्लू जी कह के गए हैं कि सोनी मानगढ़ वाला वो ट्रक लागे उत्थे पहुंच जाए, उन्होंने उत्थे उन्होंने इंतजार कर रहे हैं। साढ़े रुपिंदर जलाल जी कबड्डी जगत के महान बुलारे ने, पंजाबी के प्रसिद्ध गायक कुलदीप माणक के पेंडू ने, जलाल पिंड जिथों के कुलदीप माणक ने गाया है कि मां हुंदी ए माओ दुनिया वाले, मां है रब का ना ओ दुनिया वाले। रुपिंदर जलाल जी प्रबंधकों का हुक्म है कि पहला मैच जो मैं लाना तो दूसरा मैच ते हिस्से होगा। सो रुपिंदर जलाल जी को एक बार फिर जी आया आखा कि मैं वक्त चेते आ गया 2005 का। यह नौजवान जलाल वाले अजमेर के नाल गढ़दी वाले की धरती से आया है, कहता कि अंकल जी मैं कमेंट्री करता तो हूँ नौजवान गभरू भी हो गया है, इहदा विआह भी हो गया है, हुण एक कबड्डी जगत का महान बुलारा भी बन गया है। जिवें सरदार सुरजन सिंह जी चट्ठा नूं पता है कि कमेंट्री अज सारे करे जा करी जा रहे हैं, विंदियां टिप्पियां कौमे ते फुल स्टॉप जिहड़े है वह बहुते बुलारे जिहड़े वह नहीं लाउंदे, पर रुपिंदर जलाल एक मंझिया होया है, एक महान बुलारा है। प्रोफेसर मखण सिंह जी इस कमेंट्री का यह चमकता होया फुल है। मैं अक्सर कहना हुंदा जलाल जी कि कबड्डी दे कमेंटेटर हो, कबड्डी लई जिन्ना मर्जी रौला पाई जावो, तुसीं बाहरले देशी लाओ गेड़े वर्ल्ड कप विच भी टीवी ते आई जावो, तुहानूं मक्खण सिंह ने पलाई रोटी, तुसीं ओहदे भी गुण गाई जावो, तुसीं ओहदी रीस नहीं कर सकते, जिन्ने मर्जी बोल सुनाई जावो, हकीमपुर की धरती नूं जहान यारा तीर्थ मन के सीस झुकाई जावो। स्कोर लिखण वाला मेरा वीर ये दी भी ड्यूटी है, वो कृपा करके जल्दी तो जल्दी मैदान दे विच आवे। जेड़े भी मेरे वीर ने स्कोर लिखणे है वो कृपा करके जल्दी तो जल्दी अपनी हाजरी लैके मैदान दे विच आ जावे। जेड़े भी मेरे वीर दी ड्यूटी है साढ़े सुरेंद्र सिंह जी सोता, मलावा सिंह सोता दे पुत्र, उन्होंने एक हुक्म किया थी दास नूं कि जिले हुशियारपुर के जिन्हें भी महान खिडारी होए हैं उन्होंने जिक्र जिहड़ा टफर के कबड्डी कप दे विच करना है 365 दे जरिए अज दे कबड्डी कप नूं तक रहे हैं कि तोखियां दा नाम सदा लऊ दुनिया। कबड्डी विच जिहड़े इतिहास बना गए, महेंद्र बोला पूरी पूरी चर्चा का विशा सी, जब्बे जिहड़े जिलों विच जगह ने बना गए वक्री ही गल, बाघियां दे मीके दी, गराया वाले दीपे होरी नामना कमा गए,
ਜਰਨੈਲ ਤਾਰੀ ਤੀਰਤ ਸੀ ਹੋਏ ਤੈਨੂੰ ਮੂਨਕਾਂ ਦੇ ਵਿੱਚ ਜੋ ਬਹਾਦਾਨਾ ਖੱਬੀ ਖਾਨ ਸੀ ਕਹਾ ਗਏ ਮੰਨਦੀ ਸੀ ਦੁਨੀਆ ਪਿੰਡ ਡੱਫੜ ਦੇ ਚੱਠੇ ਨੂੰ ਗੋਗੇ ਹੋਈ ਮੈਦਾਨਾਂ ਵਿੱਚ ਰੇਡਾਂ ਖਰੀਆਂ ਪਾ ਗਏ ਕਾੜੀ ਵਾਲੇ ਕਾਕੇ ਦੀ ਗੱਲ ਫਿਰ ਹੋਈ ਗੱਲ ਜਦੋਂ ਨਵੇਂ ਸਮੇਂ ਜਦੋਂ ਨਵੇਂ ਦੌਰ ਦੇ ਸੀ ਆ ਗਏ ਹੁਸ਼ਿਆਰਪੁਰੀਆਂ ਦਾ ਕਬੱਡੀ ਨਾਲ ਗੂੜਾ ਸੰਬੰਧ ਹੈ ਜੇਕਰ ਜਹਾਨ ਦਿਆਂ ਸ਼ੇਰਾਂ ਵਿੱਚ ਆ ਗਏ ਜੇਕਰ ਜਹਾਨ ਦਿਆਂ ਸ਼ੇਰਾਂ ਵਿੱਚ ਆ ਗਏ ਯਾਰ ਗੱਡੀ ਇੱਥੇ ਕਰਾਈ ਜਾਂਦੇ ਬੁੜੀਆਂ ਨੂੰ ਪਿੱਛੇ ਫੇ ਕਿੱਦਾਂ ਦੇ ਦਿੰਦੇ ਓ ਓ ਉਹਨੇ 2 ਮਿੰਟ ਪਕੜੇ ਹੋਣਾ ਪਿਆਰਾ ਯਾਰ ਅੱਛਾ ਥੋੜੀ ਦੇਰ ਹੀ ਰੁਕਣਾ 10 15 ਮਿੰਟ ਰੁਕਦਾ ਹੁੰਦਾ ਸਾਰਾ ਅੱਛਾ ਇੱਥੇ ਦਿਲਿਆ ਨਹੀਂ ਹੁੰਦਾ ਅੱਛਾ ਅੱਛਾ ਸਰਦਾਰ ਸਤਪਾਲ ਸਿੰਘ ਜੀ ਹੀਰਾ ਹਰ ਉਹ ਇੱਥੇ ਪਹੁੰਚੇ ਨੇ ਉਹਨਾਂ ਬਹੁਤ ਬਹੁਤ ਧੰਨਵਾਦ ਸਰਦਾਰ ਸਤਪਾਲ ਸਿੰਘ ਜੀ ਹੀਰਾ ਹਰ ਵਾਲੇ ਜਿੱਥੇ ਵੀ ਮੇਰੀ ਆਵਾਜ਼ ਸੁਣਦੇ ਹੋਣ ਸਰਦਾਰ ਸਤਪਾਲ ਸਿੰਘ ਜੀ ਹੀਰਾ ਹਰ ਉਹ ਇੱਥੇ ਪਹੁੰਚੇ ਨੇ ਉਹਨਾਂ ਦਾ ਇੱਥੇ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ ਸਰਦਾਰ ਪਿਆਰਾ ਸਿੰਘ ਜੀ ਜੋਹਰ ਸਾਹਿਬ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਸਾਡੇ ਕਲੱਬ ਨੂੰ ਬਹੁਤ ਵੱਡੀ ਮਦਦ 51,000 ਰੁਪਈਆ ਉਹਨਾਂ ਨੇ ਭੇਜੀ ਹੈ ਇੱਕ ਵਾਰ ਫਿਰ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਸਤਪਾਲ ਸਿੰਘ ਜੀ ਹੀਰਾ ਹਰ ਮੈਂ ਬੇਨਤੀ ਕੀਤੀ ਸੀ ਪਹਿਲਾਂ ਵੀ ਜਿੱਥੇ ਕਿੱਥੇ ਵੀ ਮੇਰੀ ਆਵਾਜ਼ ਸੁਣਦੇ ਹੋਣ ਸਟੇਜ ਤੇ ਪਹੁੰਚਣ ਸਤਪਾਲ ਸਿੰਘ ਜੀ ਹੀਰਾ ਹਰ ਉਹਨਾਂ ਦਾ ਵੀ ਬਹੁਤ ਵੱਡਾ ਯੋਗਦਾਨ ਹੈ ਸਾਡੇ ਕਲੱਬ ਨੂੰ ਗੋਪਾਲ ਸਿੰਘ ਜੀ ਬਾਲਾ ਕਲਾਰਾਂ ਵਾਲੇ ਮੈਂ ਇੱਕ ਵਾਰ ਫਿਰ ਪ੍ਰੋਫੈਸਰ ਹਰਿੰਦਰ ਸਿੰਘ ਮਹਿਬੂਬ ਸਾਹਿਬ ਜੀ ਦੇ ਜੋ ਪਰਿਵਾਰਕ ਮੈਂਬਰ ਡਾਕਟਰ ਬਲਜਿੰਦਰ ਸਿੰਘ ਜੀ ਬੱਲੀ ਉਹਨਾਂ ਨੇ ਉਹਨਾਂ ਦੀ ਫੁੱਲਾਂ ਵਰਗੀ ਹਾਜ਼ਰੀ ਅਤੇ ਉਹਨਾਂ ਨੇ ਸਾਡੇ ਕਲੱਬ ਨੂੰ 1100 ਰੁਪਈਆ ਦਿੱਤਾ ਬਹੁਤ ਬਹੁਤ ਧੰਨਵਾਦ ਬੱਲੀ ਸਾਹਿਬ ਜੀ ਦਾ ਡਾਕਟਰ ਬਲਜਿੰਦਰ ਸਿੰਘ ਜੀ ਬੱਲੀ ਲਓ ਜੀ ਪਹਿਲਾ ਮੈਚ ਤੁਹਾਡੇ ਸਾਹਮਣੇ ਸ਼ੁਰੂ ਹੋਣ ਲੱਗਾ ਹੈ ਤੇ ਸਾਡੇ ਹੱਥ ਮੇਰੀ ਪੀੜੀ ਸਪੋਰਟਸ ਕਲੱਬ ਬਿਜਲੀ ਨੰਗਲ ਕਬੱਡੀ ਕੋਚ ਸਰਦਾਰ ਕੁਲਵੀਰ ਸਿੰਘ ਦੀ ਬਿਜਲੀ ਨੰਗਲ ਹੋਣਾ ਦੀ ਟੀਮ ਹੈ ਤੇ ਖੱਬੇ ਹੱਥ ਸ਼ਹੀਦ ਬਾਬਾ ਹਨੂੰਮਾਨ ਸਿੰਘ ਕਬੱਡੀ ਅਕੈਡਮੀ ਮੋਹਾਲੀ ਜਥੇਦਾਰ ਬਾਬਾ ਹਨੂੰਮਾਨ ਸਿੰਘ ਜੀ ਜਿਹੜੇ ਕਿ ਕਾਲ ਤਖਤ ਸਾਹਿਬ ਦੇ ਜਥੇਦਾਰ ਰਹੇ ਨੇ ਸਿੱਖ ਪੰਥ ਦੇ ਲਈ ਜਿਨ੍ਹਾਂ ਨੇ ਸ਼ਹਾਦਤ ਦਾ ਜਾਮ ਪੀਤਾ ਉਹਨਾਂ ਦੇ ਨਾਮ ਤੇ ਬੜੀ ਟੀਮ ਹੈ ਪਹਿਲੀ ਰੇਡ ਪਾਉਣ ਦੇ ਲਈ ਖੀਰਾਂ ਵਾਲੀ ਦਾ ਸਾਹਿਬਾ ਤਾਕਤ ਦੇ ਨਾਲ ਕਬੱਡੀ ਪਾਉਂਦਾ ਹੋਇਆ ਤੇ ਜਾਫੀ ਨੇ ਯਤਨ ਕੀਤਾ ਪੁਆਇੰਟ ਮੀਰੀ ਪੀਰੀ ਸਪੋਰਟਸ ਕਲੱਬ ਬਿਜਲੀ ਨੰਗਲ ਕਪੂਰਥਲਾ ਦੇ ਖਾਤੇ ਦੇ ਵਿੱਚ ਜੁੜ ਗਿਆ ਅਗਲੀ ਕਬੱਡੀ ਜ਼ਿਲ੍ਹੇ ਮੋਹਾਲੀ ਦਾ ਧਨੌਰੀ ਪਿੰਡ ਜਿੱਥੋਂ ਦਾ ਮਨੀ ਧਨੌਰੀ ਮਸ਼ਹੂਰ ਹੈ ਉਸੇ ਨਗਰ ਦਾ ਆਹ ਨੌਜਵਾਨ ਹੈਰੀ ਧਨੌਰੀ ਰੇਡ ਪਾਉਣ ਦੇ ਲਈ ਬਿਲਕੁਲ ਤਿਆਰ ਵੱਲ ਤਿਆਰ ਹੈ ਕਿ ਖੇਡ ਨਹੀਂ ਹੁੰਦਾ ਖਿਡਾਰੀ ਬਣ ਕੇ ਮਨ ਵਿੱਚ ਖੇਡਣੇ ਦਾ ਚਾਹ ਹੋਵੇ ਨਾ ਸ਼ੌਂਕ ਬਿਨਾਂ ਕਦੇ ਨਹੀਂ ਉਹ ਜੱਫਾ ਲੱਗਦਾ ਸ਼ੌਂਕ ਬਿਨਾਂ ਰੇਡ ਪਾ ਹੋਵੇ ਨਾ ਕੋਈ ਫਾਇਦਾ ਨਹੀਂ ਉਹ ਲੀੜੇ ਲਾਉਣ ਦਾ ਜੇ ਮਿਹਰਬਾਨ ਬੰਦੇ ਤੇ ਖਦਾ ਹੋਵੇ ਨਾ ਪੁਆਇੰਟ ਰੇਡਰ ਦੇ ਖਾਤੇ ਦੇ ਵਿੱਚ ਜੁੜ ਗਿਆ ਅਗਲੀ ਕਬੱਡੀ ਗੁਰਮੁਖ ਡੇਰਾ ਪਠਾਣਾ ਵਾਲਾ ਨੇ ਗੁਰਮੁਖ ਡੇਰਾ ਬਾਬਾ ਨਾਨਕ ਵਾਲਾ ਅਗਲੀ ਰੇਡ ਪਾਉਂਦਾ ਯਾਫੀਆਂ ਦੇ ਵਿੱਚ ਨੌਜਵਾਨ ਲਖਵਿੰਦਰ ਢੰਡੋਲੀ ਬਿੰਦਰ ਧਨੌਰੀ ਮੰਨੇ ਪਰ ਮੰਨੇ ਖਿਡਾਰੀ ਹੈ ਕਿਹੜਾ ਨੌਜਵਾਨ ਜੱਫਾ ਲਵੇਗਾ ਨੌਜਵਾਨ ਨੇ ਜੱਫਾ ਲਾਉਣ ਦਾ ਯਤਨ ਕੀਤਾ ਚੱਕਿਆ ਹੋਇਆ ਗਿੱਟਾ ਵੀਤਦਾ ਹੋਇਆ ਸਮਾਂ ਕਹਿੰਦਾ ਨਾਗੋ ਨੌਜਵਾਨ ਦਾ ਸਾਹਮਣੇ ਮਾਝੇ ਦਾ ਵਜਾਲ ਪੁਆਇੰਟ ਲੈਣ ਦੇ ਵਿੱਚ ਸਫਲ ਹੋ ਗਿਆ ਅਗਲੀ ਕਬੱਡੀ ਜ਼ਿਲ੍ਹੇ ਪਟਿਆਲੇ ਦੇ ਘਨੌਰ ਕਸਬੇ ਦਾ ਜੰਪਲ ਇਹ ਆਈ ਗਰੂਪ ਘਨੌਰ ਸਿਰ ਤੇ ਸਰਦਾਰੀ ਵੀ ਕਾਇਮ ਹੈ ਤਿਲਕ ਜੰਜੂ ਲਈ ਜੇ ਨਾ ਗੁਰੂ ਨੌਮਾ ਚਾਂਦਨੀ ਚੌਂਕ ਦੇ ਵਿੱਚ ਕੁਰਬਾਨ ਹੁੰਦਾ ਬਲੀ ਦੇ ਕੇ ਪਿਆਰੇ ਪੁੱਤਰਾਂ ਦੀ ਜੇਕਰ ਖੁਸ਼ ਨਾ ਸੋਧੀ ਸੁਲਤਾਨ ਹੁੰਦਾ ਅੱਜ ਵੀ ਦਿੱਲੀ ਦੇ ਤਖ਼ਤ ਉੱਤੇ
राज करता कोई मुहम्मद या खान होंदा, लाल किले ते झूलदा चन्न तारा सारा भारत ही पाकिस्तान होंदा। अगली कबड्डी पाउंदे लई इह आ पिंडा मियां दीआं कलां वाला, जिथों दा सोनू मेहंदी मशहूर है उसे नगर दा पिंडा। अगली रेड पाउंदा है जनाले दे एरिए दा नौजवान जिले अमृतसर दा खिडारी। मैं इत्थे ते ढोल जनाले अमृतसरीए बड़े दिल वाले जिन्हां प्यार दिलां विच पाले अमृतसरीए बड़े दिल वाले। अगली कबड्डी जिले लुधियाणे दे रायपुर मजारी दा जंपल शीपा रायपुर मजारी दौले दे उत्ते भगत सिंह दी फोटो है कि रूह हसैनी वाले पुज जांदी जदों परू नूं लगदे ने लगदा भगत सिंह होरी मरे है नहीं। नैण हवावां चों उहनां नूं लभदे ने जहान यारा बगदे सतलुजों नारे इनकलाब दे बजदे ने। पडोरी वाला पप्पू भी आ गया भगवंत सिंह। कबड्डी दे महान दीवानिया परवानिया दी गल हो रही है। अगली कबड्डी आ नौजवान गुलाबा भिंडियां औलखा वाला उधर धनौली वाले पप्पू ने जफा लाया ते पॉइंट कैंची दे पॉइंट जाफी दे खातर विच जुड़ गया। अगली कबड्डी पाउंदे लई आ नौजवान बबलू बिल्कुल त्यार वर त्यार चंडिया होया शरीर उहदा अंग अंग यारो फरकदा है जिहड़ा होवे शेर कबड्डी दा नंगे पिंडे तो पता लग जांदा है केड़ा असली प्लेयर कबड्डी दा नंगे पिंडे तो पता लग जांदा है। अज सुरजन सिंह चथा दी अगवाई वालियां नॉर्थ इंडिया कबड्डी फैडरेशन दीआं अठ टीमां जिहड़ी है ओह पिंड डफर दी धरती दे उत्ते भिड़ रही है। नौजवान ने टच मारिया है ते पॉइंट रैफरी साहब ने देना है, औलखां वाले बाऊ ने देना है। कोई रैफरी बनिया ये पिछला मारे करे इशारे फैसले करदा। अगली कबड्डी सामने हनुमान कबड्डी अकैडमी मोहाली दे चार जाफी जिहड़े है उह जफे दी गल करनगे। सामने नौजवान ने टच लाया ते पॉइंट रेडर दे खाते दे विच जुड़ गया। अगली कबड्डी आ नौजवान हैरी धनौरी अगली कबड्डी पाउंदा है। सोहना शरीर है कौन जफा लावेगा नौजवान नूं अज पंजाब दी मां खेड कबड्डी दी गल कि घर घर होण जिथे रब दीआं गल्लां वाणी जिहड़ियां हवावां विच बसदी फाड़ के परिवार सारा कलम दशमेश जी दी जिथे जफरनामा लिख के आ दसदी अणखले चढ़ जांदे फांसी जिथे सूरमे याद देना बैरियां नूं कख भी उसे नूं कहिंदे ने पंजाब जहान जारा जिथे कबड्डी दी जबानी धूड़ा पड़दी। अगली कबड्डी गुरमुख साडे लंबड़दार प्यारा सिंह जी जौड़ा वाले जो कि सुरेंद्र सिंह जी सोता साहब के मामा जी ने अज बड़ा योगदान ही है योगदान भी है ते नाल ही कह रहे हैं कि जौड़ा पिंड दे विच टांडे ते गढ़जी वाले दे गब्बे बहुत ही जल्दी कबड्डी कापी करवाया जाएगा। अगली कबड्डी यह आ जगरू अगली रेड पाउंदा चार जाफियां दे विचों ਕਿਹੜਾ ਨੌਜਵਾਨ ਅੱਗੇ ਆਵੇਗਾ ਇਹ ਮਾਝੇ ਦੇ ਮਝੈਲ ਨੇ ਪਰਲੇ ਪਾਸੇ ਬਾਬੇ ਬੁੱਢੇ ਦੀ ਧਰਤੀ ਦਾ ਮਨਿੰਦਰ ਰਮਦਾਸ ਵਾਲਾ ਇੱਧਰ ਉਪਮਦੀਪ ਵੱਡਾ ਡੇਰਾ ਬਾਬਾ ਨਾਨਕ ਡੇਰਾ ਪਠਾਣਾ ਦਾ ਜੰਪਲ ਨਹੀਂ ਜਫਾ ਲਾ ਸਕਿਆ ਕਰ ਹੌਸਲਾ ਮਨਾ ਤੂੰ ਖੇਡਦਾ ਸਹੀ ਖਿਡਾਰੀ ਜਿੱਤ ਵੀ ਜਾਂਦੇ ਨੇ ਖਿਡਾਰੀ ਹਰ ਵੀ ਜਾਂਦੇ ਨੇ। ਅਗਲੀ ਕਬੱਡੀ ਪਾਉਣ ਦੇ ਲਈ ਮਿਆਦੀਆਂ ਕਲਾ ਵਾਲਾ ਪਿੰਦਾ ਅੱਗੇ ਨੂੰ ਵੱਧ ਚੁੱਕਾ ਹੈ ਚਲੋ ਕੇ ਚੱਲਣਾ ਹੀ ਜ਼ਿੰਦਗੀ ਹੈ ਵਧੋ ਕੇ ਬਲਣਾ ਹੀ ਜ਼ਿੰਦਗੀ ਦਾ ਪਹਿਲਾ ਪੜਾ ਕਰੇ ਹੋਸ਼ ਤੇ ਬਣ ਜਾਏ ਪੱਥਰ ਤੋਂ ਮੋਦੀ ਜੇ ਕਰ ਰਹੇ ਹੋਸ਼ ਤੇ ਰਾਜਾ ਬੱਟੇ ਦਾ ਬਟਾ ਲੱਖ ਬਿੰਦਰ ਢੰਡੋਲੀ ਨਹੀਂ ਜਫਾ ਲਾ ਸਕਿਆ। ਅਗਲੀ ਕਬੱਡੀ ਨੌਜਵਾਨ ਸ਼ੀਪਾ ਗੱਭਰੂ ਨੌਜਵਾਨੋ ਡੌਲਾ ਦੇ ਕੇ ਕਹਿ ਸਕਦੇ ਹੈ ਸੇਮ ਸਜ ਹੈ ਬੇਮਿੱਤਰੋ ਬੱਚੇ ਦੇ ਲੱਕ ਤੇ ਮੁੰਡੇ ਦੇ ਡੌਲੇ ਦਾ ਸੇਮ ਸਜ ਹੈ ਬੇਮਿੱਤਰੋ। ਯਾਫੀਆਂ ਦੇ ਵਿੱਚ ਇਹ ਆ ਮਨਿੰਦਰ ਰਮਦਾਸ ਰਮਦਾਸ ਦੀ ਧਰਤੀ ਦਾ ਖਿਡਾਰੀ ਹੈ ਮਾ ਅੰਮ੍ਰਿਤਸਰ ਦੇ ਅਜਨਾਲਾ ਤਹਿਸੀਲ ਰਮਦਾਸ ਕਸਬਾ ਜਿੱਥੇ ਬਾਬੇ ਬੁੱਢੇ ਨੇ ਤਪੱਸਿਆ ਕੀਤੀ ਹੈ ਉਸ ਧਰਤੀ ਦਾ ਖਿਡਾਰੀ ਹੈ। ਨੌਜਵਾਨ ਜੱਫਾ ਲਾਉਣ ਦੇ ਵਿੱਚ ਕਾਮਯਾਬ ਹੋ ਗਿਆ। ਅਗਲੀ ਕਬੱਡੀ ਇਹ ਆ ਗੁਰਲਾਲ ਇਹਦਾ ਨੇਪਾਲ ਪਿੰਡ ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ ਅਜਨਾਲਾ ਤਹਿਸੀਲ ਦੇ ਵਿੱਚ ਇਹ
गुरलाल नेपाल वाला अगली रेत पौधा हुआ है नौजवान डरता कबड्डी कबड्डी कौडी कौडी हर कोई कहता है कौडी खेड पटाके पावे पंजाबियां हथों वाजे कबड्डी पूरा मुल्क आवे ते सामने लखविंदर नहीं जफा ला सकया है पॉइंट रेडर दे खातर विच जुड़ गया है अगली कबड्डी केड़ा नौजवान पावेगा हनुमान महाली दा नौजवान दे हल्की जी सट लगी है कदे मोरो जाफी डकदा है कदे पिछियो तौला बजदियां कई बार दा जादू खिलाड़ियों दे सट्टा भी ने लगदियां पर ठीक है सब कुछ हो जांदा लड़ सतगुर दा नहीं छड्डी दा ओ गबरू हीरा बन जांदा जिन्हों लग जाए इश्क बड़ी दा ओ गबरू हीरा बन जांदा अगली कबड्डी आ नौजवान सेवी टवाणे पिंड वाला अगली रेट पहुंच गई बिल्कुल तैयार बर तैयार है चार जाफियां दी घूमदी हुई जैन सुरजन सिंह जी चट्ठा साहब ध्यानू एक बारी जी आया क्योंकि अज पाकिस्तान तो भी स्नेहा आया कि चढ़दे पंजाब दे विच जिहड़ी कबड्डी सुरजन सिंह चट्ठा साहब ने सांभी है ਉਹ ਹੋਰ ਕਿਸੇ ਕੋਲੋਂ ਨਹੀਂ ਸਾਬ ਹੋਈ ਪੁਆਇੰਟ ਜਿਹੜਾ ਹੈ ਉਹ ਦਵਿੰਦਰ ਸਿੰਘ ਜੀ ਚਮਕੌਰ ਸਾਹਿਬ ਨੇ ਰੇਡਰ ਦੇ ਖਾਤੇ ਦੇ ਵਿੱਚ ਦਿੱਤਾ ਹੈ ਅਗਲੀ ਕਬੱਡੀ ਪਹੁੰਚ ਗਈ ਆ ਨੌਜਵਾਨ ਇਹ ਆ ਸਾਬਾ ਖੀਰਾ ਵਾਲੀ ਅਗਲੀ ਰੇਡ ਪਾਉਂਦਾ ਹੈ ਅੱਜ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਸਪੋਰਟਸ ਕਲੱਬ ਪਿੰਡ ਡੱਫਰ ਵੱਲੋਂ ਕਰਵਾਇਆ ਜਾ ਰਿਹਾ ਹੈ ਸਲਾਨਾ ਕਬੱਡੀ ਕੱਪ ਜਿਹੜਾ 2 ਮਾਰਚ ਨੂੰ ਹੋਣਾ ਸੀ ਪਰ ਮੌਸਮ ਦੀ ਖਰਾਬੀ ਕਰਕੇ ਅੱਜ 18 ਮਾਰਚ ਨੂੰ ਗੱਲਾਂ ਹੋ ਰਹੀਆਂ ਜਿਵੇਂ ਕਹਿੰਦੇ ਨੇ ਕਿ 1 ਮਾਰਚ ਨੂੰ ਗੁਰਦਾਸ ਮਾਨ ਦੀ ਗੱਲ ਹੋਈ ਤੇ ਅੱਜ ਭੁਪਿੰਦਰ ਗਿੱਲ ਤੇ ਹਰਜਿੰਦਰ ਜੰਨਤ ਦਾ ਅਖਾੜਾ ਜਿਹੜਾ ਉਹ ਲੱਗੇਗਾ ਅਗਲੀ ਕਬੱਡੀ ਹੈਰੀ ਧਨੌਰੀ ਅਗਲੀ ਰੇਡ ਪਾਉਂਦਾ ਹੈ ਨੌਜਵਾਨ ਨਹੀਂ ਜਫਾ ਲਾ ਸਕਿਆ ਪੁਆਇੰਟ ਰੇਡਰ ਦੇ ਖਾਤੇ ਦੇ ਵਿੱਚ ਜੁੜ ਗਿਆ ਗੁਰਮਖ ਡੇਰਾ ਬਾਬਾ ਨਾਨਕ ਡੇਰਾ ਬਾਬਾ ਨਾਨਕ ਦੀ ਮਹਾਨ ਧਰਤੀ ਜਿੱਥੇ ਹਰ ਮਹੀਨੇ ਸਿੱਖ ਸੰਗਤ ਅਰਦਾਸ ਕਰਦੀ ਹੈ ਕਿ ਬਾਬਾ ਅਸੀਂ ਕਰਤਾਰਪੁਰ ਦੀ ਉਸ ਧਰਤੀ ਨੂੰ ਬਿਨਾ ਬੀਜੇ ਤੋਂ ਦੇਖਣਾ ਚਾਹੁੰਦੇ ਹਾਂ ਜਿੱਥੇ ਤੂੰ ਦਸਾਂ ਲੋਹਾਂ ਦੀ ਕਿਰਤ ਕੀਤੀ ਹੈ ਆ ਨੌਜਵਾਨ ਗੁਰਮਖ ਅਗਲੀ ਰੇਡ ਕੋਲ ਹੋਇਆ ਜਾਫੀਆਂ ਦੇ ਵਿੱਚ ਚਾਰ ਜਾਫੀ ਟੌਪਦੇ ਨੇ ਕਿਹੜਾ ਨੌਜਵਾਨ ਜਫਾ ਲਾਉਣ ਦਾ ਯਤਨ ਕਰੇਗਾ ਨੌਜਵਾਨ ਨੇ ਯਤਨ ਕੀਤਾ ਬੱਬੂ ਨੇ ਕਦੀ ਸੱਜੇ ਤੇ ਕਦੀ ਖੱਬੇ ਪਰ ਨਹੀਂ ਹੱਥ ਆਇਆ ਪੁਆਇੰਟ ਰੇਡਰ ਦੇ ਖਾਤੇ ਦੇ ਵਿੱਚ ਜੁੜਦਾ ਹੋਇਆ ਅਗਲੀ ਕਬੱਡੀ ਪਾਉਣ ਦੇ ਲਈ ਇਹ ਆ ਜਗਰੂਪ ਘਨੌਰ ਵਾਲਾ ਜਗਰੂਪ ਸਾਡੇ ਜੱਸਾ ਪੀਟੀ ਜੀ ਉਹ ਵੀ ਵਿਸ਼ੇਸ਼ ਤੌਰ ਤੇ ਪਹੁੰਚੇ ਨੇ ਇਟਲੀ ਦੇ ਵਿੱਚ ਵੀ ਨਾਮ ਚੱਲਦਾ ਤੇ ਪੰਜਾਬ ਦੀ ਕਬੱਡੀ ਦੇ ਵਿੱਚ ਵੀ ਜੱਸਾ ਪੀਟੀ ਜੀ ਦੀ ਬਹੁਤ ਦੇਣ ਹੈ ਉਹਨਾਂ ਨੂੰ ਵੀ ਜੀ ਆਇਆ ਆਖਾਂਗੇ ਸਾਹਮਣੇ ਨੌਜਵਾਨ ਨੇ ਕੈਂਚੀ ਲਾ ਦਿੱਤੀ ਹੈ ਉਪਮਦੀਪ ਵੱਡਾ ਪਰ ਇਹ ਨੌਜਵਾਨ ਰਿਸ਼ਪਾਲ ਅਜਨਾਲੇ ਵਾਲਾ ਰਿਸ਼ਪਾਲ ਜੱਫੇ ਦੀ ਗੱਲ ਕਰਦਾ ਹੋਇਆ ਪੁਆਇੰਟ ਯਾਫੀ ਦੇ ਖਾਤਰ ਵਿੱਚ ਜੁੜ ਗਿਆ ਅਗਲੀ ਕਬੱਡੀ ਆ ਨੌਜਵਾਨ ਪਿੰਦਾ ਮਿਆਦੀਆਂ ਕਲਾ ਵਾਲਾ ਅਗਲੀ ਰੇਡ ਪਾਉਂਦਾ ਹੈ ਗੁੰਡੇ ਪੱਟਾਂ ਤਾਈਂ ਜੱਜੇ ਹਰ ਤਰ੍ਹਾਂ ਦਾ ਹੀ ਕੱਛਾ ਕਿਤੇ ਚੱਲੇ ਤਕਨੀਕ ਕਿਤੇ ਚੱਲਦਾ ਹੈ ਧੱਕਾ ਰੇਡ ਸੋਹਣੀ ਪਾਉਂਦਾ ਜਿਹੜਾ ਪੈਰਾਂ ਤੋਂ ਹੈ ਪੱਕਾ ਕਰੇ ਕਬੱਡੀ ਨੂੰ ਪੰਜਾਬ ਦਾ ਪਿਆਰ ਬੱਚਾ ਬੱਚਾ ਪੁਆਇੰਟ ਰੇਡਰ ਦੇ ਖਾਤਰ ਵਿੱਚ ਜੁੜ ਗਿਆ ਅਗਲੀ ਕਬੱਡੀ ਪਾਉਣ ਦੇ ਲਈ ਰਾਏਪੁਰ ਮਜ਼ਾਰੀ ਵਾਲਾ ਸ਼ੀਪਾ ਅਗਲੀ ਰੇਡ ਪਾਉਂਦਾ ਹੈ ਬੰਦੂਕ ਤੋਂ ਵੀ ਦੁਨੀਆ ਡਰਦੀ ਹੈ ਸ਼ਮਸ਼ੀਰ ਤੋਂ ਵੀ ਦੁਨੀਆ ਡਰਦੀ ਹੈ ਸੂਰਮਾ ਬੇਸ਼ੱਕ ਜਗ ਤੋਂ ਚਲੇ ਜਾਵੇ ਉਹਦੀ ਤਸਵੀਰ ਤੋਂ ਵੀ ਦੁਨੀਆ ਡਰਦੀ ਹੈ ਦੁੱਧ ਮੱਖਣਾ ਨਾਲ ਜੋ ਪਲਿਆ ਹੋਵੇ ਤਕੜੇ ਸਰੀਰ ਤੋਂ ਵੀ ਦੁਨੀਆ ਡਰਦੀ ਹੈ ਤਕੜੇ ਸਰੀਰ ਤੋਂ ਵੀ ਦੁਨੀਆ ਡਰਦੀ ਹੈ ਅਗਲੀ ਕਬੱਡੀ ਇਹ ਆ ਗੁਰਲਾਲ ਨੇਪਾਲ ਅਗਲੀ ਰੇਡ ਪਾਉਂਦਾ ਹੈ ਵਧਿਆ ਅੱਗੇ ਨੂੰ ਅੱਜ ਖੇਡ ਕਬੱਡੀ ਦੀ ਗੱਲ ਹੋ ਰਹੀ ਹੈ ਕੋਈ 1 ਜਾਂ 2 ਸਾਲ ਖੇਡੇ ਕਈ ਖੇਡਦੇ ਕਈ ਕਈ ਸਾਲ ਕੌਡੀ ਕਬੱਡੀ ਖੇਡ ਕੇ ਜਿਹਦਾ ਨਾਂ ਬਣ ਜਾਏ ਉਹਦੀ ਬਦਲ ਦਿੰਦੀ ਹੈ ਚਾਲ ਕੌਡੀ ਧਾਨੇ ਉਹ ਮਾਮਾ ਜਹਾਨ ਯਾਰਾ ਖੇਡਦੇ ਜਿਨ੍ਹਾਂ ਦੇ ਲਾਲ ਕੌਡੀ ਤਾੜੀਆਂ ਮਾਰਦੇ ਹੋਏ ਜੇ ਕਬੱਡੀ ਕੱਪ ਦੇ ਲਈ ਸਾਹਮਣੇ ਗੁਰਲਾਲ ਪੁਆਇੰਟ ਲੈਣ ਦੇ ਵਿੱਚ ਕਾਮਯਾਬ ਹੋ ਗਿਆ ਅਗਲੀ ਕਬੱਡੀ ਆ ਨੌਜਵਾਨ ਸੇਵੀ ਟਵਾਣੇ ਵਾਲਾ ਅਗਲੀ ਰੇਡ ਪਾਉਂਦਾ ਹੋਇਆ ਮੋਹਾਲੀ ਜ਼ਿਲ੍ਹੇ ਦਾ ਖਿਡਾਰੀ ਹੈ ਕੌਣ ਜੱਫਾ ਲਾਵੇਗਾ ਜਦੋਂ ਕਿਸੇ ਪੰਜਾਬੀ ਗੱਭਰੂ ਦੀ ਰੇਡ ਮੈਦਾਨ
ਪੈਂਦੀ ਏ ਕਿਹੜਾ ਜਫਾ ਲਾਉਂਦਾ ਏ ਦੁਨੀਆ ਦਿਲਾਂ ਦੇ ਵਿੱਚ ਕਹਿੰਦੀ ਏ ਦਵਿੰਦਰ ਸਿੰਘ ਜੀ ਚਮਕੌਰ ਸਾਹਿਬ ਵਾਲੇ ਫਾਈਨਲ ਮੈਚ ਦੇ ਵਿੱਚ ਵਰਲਡ ਕੱਪ ਦੇ ਵਿੱਚ ਵੀ ਸਵਾਵਾਂ ਲਵਾਈਆਂ ਜਦੋਂ ਪਾਕਿਸਤਾਨੀਆਂ ਨੇ ਰੌਲਾ ਪਾਇਆ ਤੇ ਫਿਰ ਦਵਿੰਦਰ ਸਿੰਘ ਦੀ ਜਿਹੜੀ ਹੈ ਚਟਾਉਬਾਜ਼ ਦਿਖਾਈ ਗਈ ਦਵਿੰਦਰ ਸਿੰਘ ਜੀ ਚਮਕੌਰ ਸਾਹਿਬ ਵਾਲੇ ਧੰਨਵਾਦ ਕਰਾਂਗੇ ਸੋ ਉਹਨਾਂ ਦਾ ਧੰਨਵਾਦ ਹੈ ਅਗਲੀ ਕਬੱਡੀ ਆ ਨੌਜਵਾਨ ਸਾਬਾ ਖੀਰਾ ਵਾਲੀਆ ਕਪੂਰ ਸਰੀਆ ਨੌਜਵਾਨ ਅਗਲੀ ਰੇਡ ਪਾਉਂਦਾ ਲਿਸ਼ ਲਿਸ਼ ਕਰਦਾ ਪਿੰਡਾ ਇੱਕ ਨੰਬਰ ਤੋਂ ਬੱਬੂ ਨੇ ਜਫਾ ਲਾ ਦਿੱਤਾ ਤੇ ਕੈਂਚੀ ਜਿਹੜੀ ਹੈ ਉਹ ਖੇਡ ਕਬੱਡੀ ਦਾ ਸਿਖਰਲਾ ਦਾ ਹੈ ਨੌਜਵਾਨੋ ਹੁਣ ਕੋਈ ਵੀ ਮੌਕਾ ਨਹੀਂ ਰੇਡਰ ਦੇ ਕੋਲ ਕਿ ਉਹ ਜਾਫੀ ਦੇ ਕੋਲੋਂ ਛੁੱਟ ਸਕੇ ਹੁੰਦੀ ਕੈਂਚੀ ਕਬੱਡੀ ਦਾ ਸਿਖਰ ਲੋਕੋ ਨਾਲ ਤਕਨੀਕ ਦੇ ਜਾਂਦੀ ਏ ਲਾਈ ਕੈਂਚੀ ਛੁੱਟਣਾ ਰੇਡਰ ਦਾ ਮੁਸ਼ਕਲ ਹੋ ਜਾਂਦਾ ਜਦੋਂ ਜਾਫੀ ਨੇ ਹੋਵੇ ਪਾਈ ਕੈਂਚੀ ਅਗਲੀ ਰੇਡ ਆ ਨੌਜਵਾਨ ਹੈਰੀ ਧਨੌਰੀ ਅਗਲੀ ਰੇਡ ਪਾਉਂਦਾ ਕਿਸੇ ਮਾਡਲ ਵਰਗੀ ਨੌਜਵਾਨ ਦੀ ਦਿੱਖ ਹੈ ਤੇ ਸਾਂਭਿਆ ਹੋਇਆ ਸਰੀਰ ਹੈ ਕੌਣ ਜਫਾ ਲਾਉਣ ਦਾ ਯਤਨ ਕਰੇਗਾ ਇੱਕ ਪਾਸੇ ਮਨਿੰਦਰ ਰਮਦਾਸ ਹੈ ਦੋ ਨੰਬਰ ਤੇ ਹੈਪੀ ਅਵਾਨ ਹੈ ਅਵਾਨ ਵਾਲੇ ਹੈਪੀ ਦੇ ਨਾਲ ਮੁਕਾਬਲਾ ਹੋ ਗਿਆ ਨੌਜਵਾਨ ਟੱਚ ਮਾਰਦਾ ਹੋਇਆ ਵਧਿਆ ਹੰਡਿਆ ਵੱਲੋਂ ਪੁਆਇੰਟ ਰੇਡਰ ਦੇ ਖਾਤੇ ਦੇ ਵਿੱਚ ਜੁੜ ਗਿਆ ਅਗਲੀ ਕਬੱਡੀ ਪਾਉਣ ਦੇ ਲਈ ਮਿਆਂ ਦੀਆਂ ਕਲਾ ਵਾਲਾ ਪਿੰਡਾ ਪਰ ਇਹ ਗੁਰਮੁਖ ਡੇਰਾ ਬਾਬਾ ਨਾਨਕ ਵਾਲਾ ਗੁਰਮੁਖ ਅਗਲੀ ਰੇਡ ਪਾਉਂਦਾ ਹੈ ਖੇਡ ਨਹੀਂ ਹੁੰਦਾ ਖਿਡਾਰੀ ਬਣ ਕੇ ਖੇਡਣੇ ਦੀ ਚੇਟ ਜੇ ਲੱਗੀ ਹੋਵੇ ਨਾ ਨਿੱਤ ਖੇਡਣੇ ਦੇ ਨਾਲ ਬਣਦੀ ਨਹੀਂ ਉਹ ਗੱਲ ਜੇ ਜਿੱਤ ਵਾਲੀ ਝੰਡੀ ਕਦੇ ਗੱਡੀ ਹੋਵੇ ਨਾ ਕੋਈ ਫਾਇਦਾ ਨਹੀਂ ਉਹ ਲੀੜੇ ਲਾਉਣ ਦਾ ਜੇ ਰੱਬ ਵੱਲੋਂ ਪਿੰਡ ਚ ਕਬੱਡੀ ਹੋਵੇ ਨਾ ਕੋਈ ਫਾਇਦਾ ਨਹੀਂ ਉਹ ਲੀੜੇ ਲਾਉਣ ਦਾ ਰੇਡਰ ਦੇ ਖਾਤੇ ਵਿੱਚ ਜੁੜ ਗਿਆ ਅਗਲੀ ਕਬੱਡੀ ਯਗਰੂਪ ਅਗਲੀ ਕਬੱਡੀ ਪਾਉਂਦਾ ਹੈ ਜਾਫੀਆਂ ਦੇ ਵਿੱਚ ਮੀਰੀ ਪੀਰੀ ਸਪੋਰਟਸ ਕਲੱਬ ਬਿਜਲੀ ਲੰਗਰ ਦੇ ਚਾਰ ਜਾਫੀ ਜਿਹੜੇ ਹੈ ਉਹ ਸਾਹਮਣੇ ਖੜੇ ਨੇ ਕੱਲੇ ਨੂੰ ਕੱਲੇ ਦੀ ਜਿਹੜੀ ਹੈ ਟੱਕਰ ਹੁੰਦੀ ਹੈ ਇਸ ਕਬੱਡੀ ਦੇ ਵਿੱਚ ਸਰਕਲ ਸਟਾਈਲ ਕਬੱਡੀ ਇਹ ਯੋਧਿਆਂ ਦੀ ਖੇਡ ਹੈ ਜਰਨੈਲਾਂ ਦੀ ਖੇਡ ਹੈ ਮੈਂ ਨਹੀਂ ਕਹਿੰਦਾ ਮਹਾਨ ਕੋਸ਼ ਦੇ ਵਿੱਚ ਬਾਬੇ ਕਾਨ ਸਿੰਘ ਨਾਭੇ ਨੇ ਜਦੋਂ ਕਬੱਡੀ ਲਫ਼ਜ਼ ਦੀ ਵਿਆਖਿਆ ਕੀਤੀ ਉਹ ਕਹਿੰਦਾ ਕਿ ਉਹਨੂੰ 19ਵੀਂ ਸਦੀ ਦੇ ਵਿੱਚ ਸੌਂਕੀ ਪੱਕੀ ਕਹਿੰਦੇ ਸੀ ਤੇ ਹਿਸਟਰੀ ਆਫ ਸਿੱਖ ਦੇ ਵਿੱਚ ਇਤਿਹਾਸਕਾਰ ਗੰਡਾ ਸਿੰਘ ਲਿਖਦਾ ਹੈ ਕਿ ਹਰੀ ਸਿੰਘ ਨਲੂਆ ਸੌਂਕੀ ਪੱਕੀ ਦਾ ਖਿਡਾਰੀ ਸੀ ਇਹ ਯੋਧਿਆਂ ਦੀ ਖੇਡ ਹੈ ਇਹ ਜਰਨੈਲਾਂ ਦੀ ਖੇਡ ਹੈ ਸਾਹਮਣੇ ਨੌਜਵਾਨ ਪਿੰਦਾ ਤੇ ਮੋਹਰੇ ਨੌਜਵਾਨ ਜੱਜ ਨੇ ਜੱਫਾ ਲਾਉਣ ਦਾ ਯਤਨ ਕੀਤਾ ਹੈ ਪਰ ਪੁਆਇੰਟ ਰੇਡਰ ਦੇ ਖਾਤਰ ਵਿੱਚ ਪੁਆਇੰਟ ਜਿਹੜਾ ਉਹ ਜੁੜ ਗਿਆ ਮੇਰੇ ਵੀਰੋ ਮੀਰੀ ਪੀਰੀ ਸਪੋਰਟਸ ਕਲੱਬ ਬਿਜਲੀ ਲੰਗਰ ਦੇ ਖਾਤਰ ਵਿੱਚ ਅਗਲੀ ਕਬੱਡੀ ਰਾਏਪੁਰ ਮਜ਼ਾਰੀ ਦੀ ਧਰਤੀ ਦਾ ਸ਼ਿਪਾ ਲੁਧਿਆਣੇ ਜ਼ਿਲ੍ਹੇ ਦਾ ਖਿਡਾਰੀ ਨੌਜਵਾਨ ਨੇ ਮਾਰੀ ਹੈ ਥਾਪੀ ਇੱਕ ਨੰਬਰ ਤੋਂ ਹੁਕਮਦੀਪ ਪੱਡਾ ਯਫੋ ਦੀ ਗੱਲ ਕਰਦਾ ਹੋਇਆ ਪੁਆਇੰਟ ਰੇਡਰ ਦੇ ਖਾਤਰ ਵਿੱਚ ਜੁੜਦਾ ਹੋਇਆ ਚੌਥਾ ਹਿੱਸਾ ਮੈਚ ਦਾ ਖਤਮ ਹੋ ਚੁੱਕਾ ਹੈ ਤੇ ਤਿੰਨ ਹਿੱਸੇ ਜਿਹੜੇ ਹੈ ਉਹ ਬਚਦੇ ਨੇ ਅੱਜ ਪਿੰਡ ਡੱਫੜ ਦੀ ਧਰਤੀ ਤੇ ਕਰਵਾਇਆ ਜਾ ਰਿਹਾ ਸਾਲਾਨਾ